ਕੱਲ ਆਪਾਂ ਕੁਐਸਚਨ ਆਨਸਰਸ ਕਰ ਰਹੇ ਸੀ, ਉਸ ਤੋਂ ਨੈਕਸਟ ਕੁਐਸਚਨ ਲਿਖੋ ਕਿ ਇਹਦੇ ਵਿੱਚ ਗੁਰੂ ਜੀ ਦੇ ਨਾਲ ਰਿਲੇਟਡ ਕਾਫੀ ਸਾਰੇ ਕੁਐਸਚਨ ਨੇ ਜਿਹੜੇ ਤੁਹਾਨੂੰ ਬੁੱਕ ਵਿੱਚੋਂ ਦੀ ਨਹੀਂ ਮਿਲਣਗੇ, ਠੀਕ ਹੈ? ਸੋ ਇਹਨਾਂ ਨੂੰ ਧਿਆਨ ਨਾਲ ਲਿਖ ਲਿਓ। ਓਕੇ, ਨੈਕਸਟ ਹੈ, ਗੁਰੂ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਕਿੱਥੇ ਰਖਵਾਈ? ਗੁਰੂ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਕਿੱਥੇ ਰਖਵਾਈ? ਹਰਿਮੰਦਰ ਸਾਹਿਬ ਦੀ ਸਪੈਲਿੰਗ ਤੁਹਾਡੀ ਬੁੱਕ ਤੇ ਲਿਖੇ ਹੋਏ ਨੇ, ਜਿਹੜਾ ਪੈਰਾ ਗਿਵਨ ਹੈ। ਗੁਰੂ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਕਿੱਥੇ ਰਖਵਾਈ? ਕਿੱਥੇ ਰਖਵਾਈ ਸੀ? ਪ੍ਰਭੂ ਐਨੀਵਨ? ਯੈਸ ਅਰਸ਼ੀਨ? ਮੈਮ ਅੰਮ੍ਰਿਤਸਰ ਵਿੱਚ। ਹਾਂਜੀ, ਠੀਕ ਹੈ, ਅੰਮ੍ਰਿਤਸਰ ਵਿੱਚ। ਓਕੇ, ਡਨ। ਨੈਕਸਟ ਲਿਖੋ ਬੇਟਾ ਕੁਐਸਚਨ, ਗੁਰੂ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਪਾਸੋਂ ਰਖਵਾਈ? ਮਤਲਬ ਕਿਹੜਾ ਪਰਸਨ ਸੀ ਜਿਹਨੇ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ? ਠੀਕ ਹੈ, ਗੁਰੂ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਪਾਸੋਂ ਰਖਵਾਈ? ਯੈਸ ਜਸਲੀਨ? मैम गुरु जी ने हरमंदिर साहब दी नी साई मुसलमान फकीर साई मियां मीर जी को रखी। ठीक है, गुड। साई मियां मीर जो कि एक मुसलमान फकीर सी, उन्हां पासों इन्होंने हरिमंदर साहिब दी नींह रखवाई थी। ठीक है, हाँ जी गुरसिमर। मैम इससे पिछला क्वेश्चन के आधार रिपीट कर दो। पिछला सी गुरु जी ने हरिमंदर साहिब दी नींह किथे रखवाई, ते सेकंड है किस पासों रखवाई। ओके मैम, थैंक यू मैम। ओके डन, दो क्वेश्चंस हो गए, उन्होंने नाल ही कंटिन्यू कर लो जो आप कल कर रहे थे क्वेश्चन आंसर्स। नेक्स्ट है, यस कृतिका। मैम ऐसा आंसर किया किस पास से रखवाई? मुसलमान फकीर साई मियां मीर। मैं एक बार लिख दो तुम, ਤੁਹਾਡੀ ਬੁੱਕ ਹੈ ਉਹਦੇ ਵਿੱਚ ਲਿਖਿਆ ਹੋਇਆ ਹੈ, ਫਿਰ ਵੀ ਮੈਂ ਲਿਖ ਦਿੰਦੀ ਹਾਂ। ਠੀਕ ਹੈ, ਮੁਸਲਮਾਨ ਫਕੀਰ ਸਾਈਂ ਮੀਆਂ ਮੀਰ। ਓਕੇ, ਯੈਸ ਅਰਮਾਨ। ਮੈਮ ਵੋ ਥੋੜਾ ਸਲੋ ਬੋਲੋ, ਕੈਚਅਪ ਨਹੀਂ ਹੋ ਪਾ ਰਹਾ। ਓਕੇ ਓਕੇ, ਥੋੜੀ ਤੁਸੀਂ ਆਪਣੀ ਸਪੀਡ ਵਧਾਓ। ਠੀਕ ਹੈ, ਓਕੇ, ਦੋ ਕੁਐਸਚਨਸ ਹੋ ਗਏ ਹੋਣਗੇ ਸਭ ਦੇ। ਨੈਕਸਟ ਕੁਐਸਚਨ ਲਿਖੋ ਜੀ, ਗੁਰੂ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਦੋਂ ਕੀਤੀ? ਗੁਰੂ ਜੀ ਨੇ, ਨਹੀਂ ਮਿਲੇਗਾ ਕੁਐਸਚਨ, ਠੀਕ ਹੈ। ਗੁਰੂ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਦੋਂ ਕੀਤੀ? ਯੈਸ ਪ੍ਰਭੂ। ਮੈਮ 1604। ਹਾਂਜੀ ਠੀਕ ਹੈ, 1604 ਈਸਵੀ, 1604। ਠੀਕ ਹੈ, 1604 ਈਸਵੀ ਵਿੱਚ ਸੰਪਾਦਨਾ ਕੀਤੀ ਸੀ, ਮਤਲਬ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਨੇ ਕੰਪਾਈਲ ਕੀਤਾ ਸੀ, ਸਾਰੇ ਜਿੰਨੇ ਵੀ ਭਗਤ ਨੇ ਭੱਟ ਨੇ ਉਹਨਾਂ ਦੀ ਬਾਣੀ ਨੂੰ ਇਕੱਠਾ ਕਰਕੇ। ਡਨ। ਨੈਕਸਟ ਕੁਐਸਚਨ, ਗੁਰੂ ਜੀ ਨੈਕਸਟ ਗੁਰੂ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹਨਾਂ ਕਿਹਨਾਂ ਦੀ ਬਾਣੀ ਇਕੱਠੀ ਕੀਤੀ? ਗੁਰੂ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹਨਾਂ ਕਿਹਨਾਂ ਦੀ ਬਾਣੀ ਇਕੱਠੀ ਕੀਤੀ? ਕਿਹਨਾਂ ਕਿਹਨਾਂ ਦੀ ਬਾਣੀ ਇਕੱਠੀ ਕੀਤੀ ਸੀ? ਓਕੇ, ਹਾਂਜੀ ਪ੍ਰਭੂ। ਮੈਮ ਪਹਿਲੇ ਚਾਰ ਗੁਰੂਆਂ ਦੀ, ਤੇ ਭੱਟਾਂ ਦੀ, ਭਗਤਾਂ ਦੀ ਤੇ ਗੁਰਸਿੱਖਾਂ ਦੀ। ਠੀਕ ਹੈ, ਗੁਡ। ਰਾਈਟ, ਪਹਿਲੇ ਇਹਨਾਂ ਤੋਂ ਜਿਹੜੇ ਚਾਰ ਗੁਰੂ ਹੋਏ ਸਨ ਉਹਨਾਂ ਦੀ ਬਾਣੀ ਇਕੱਠੀ ਕੀਤੀ, ਭੱਟਾਂ ਦੀ ਕੀਤੀ, ਠੀਕ ਹੈ, ਤੇ ਭਗਤਾਂ ਦੀ ਬਾਣੀ ਇਹਨਾਂ ਨੇ ਇਕੱਠੀ ਕੀਤੀ ਸੀ, ਸੰਤ ਮਹਾਂਪੁਰਸ਼ਾਂ ਦੀ ਬਾਣੀ ਵੀ ਇਹਨਾਂ ਨੇ ਇਕੱਠੀ ਕੀਤੀ ਸੀ, ਤੇ ਫਿਰ ਇਹਨਾਂ ਨੇ ਪ੍ਰੋਪਰਲੀ ਉਹਨੂੰ 1604 ਈਸਵੀ ਵਿੱਚ ਕੰਪਾਈਲ ਕੀਤਾ ਸੀ, ਉਹਨਾਂ ਦੀ ਸੰਪਾਦਨਾ ਕੀਤੀ ਸੀ। ਠੀਕ ਹੈ, ਰਾਈਟ, ਹੋ ਗਿਆ ਕੁਐਸਚਨ, ਕਿਹਨਾਂ ਕਿਹਨਾਂ ਦੀ ਬਾਣੀ ਇਕੱਠੀ ਕੀਤੀ? ਸੰਤਾਂ ਮਹਾਂਪੁਰਸ਼ਾਂ ਦੀ, ਪਹਿਲੇ ਚਾਰ ਗੁਰੂਆਂ ਦੀ, ਠੀਕ ਹੈ, ਭਗਤਾਂ ਦੀ। ਓਕੇ, ਨੈਕਸਟ, ਗੁਰੂ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਸ਼ਾਹਕਾਰ ਮਤਲਬ ਸਭ ਤੋਂ ਵੱਡੀ ਰਚਨਾ। ਯੈਸ ਅਰਸ਼ੀਨ। ਸੁਖਮਨੀ ਸਾਹਿਬ। ਹਾਂਜੀ ਠੀਕ ਹੈ, ਗੁਰੂ ਜੀ ਦੀ ਸ਼ਾਹਕਾਰ ਰਚਨਾ ਹੈ ਸੁਖਮਨੀ ਸਾਹਿਬ।
ठीक है लिख लो इनो गुरु जी की शाह का रचना सुखनी साहिब। नेक्स्ट बना लो ये नाल ही रिलेटेड क्वेश्चन है शाह का रचना ते उना दी सी सुखनी साहिब पर इस तो इलावा उना दी प्रमुख बाणियां केड़ियां केड़ियां सन। इस तो इलावा उना दी प्रमुख बाणियां केड़ियां केड़ियां सन ठीक है वो नोट कर लो। प्रमुख बाणिया पहला तो सुखमी साहब थी वही प्रमुख बाणी ठीक है भगवान जी भी लिख लो सुखमी साहब फिर लिखो बारहवा मार्च बारहवा मार्च सज्जा पाएगा ठीक है सुखमी साहब बारहवा मार्च बावन अखरी बिरहड़े आदि ठीक है सुखमी साहेब बारहवा मार्च बावन अखरी बिरहड़े आदि ये इन्हां दीआं प्रमुख रचनावां सन ठीक है या इन्हां दीआं प्रमुख बाणियां ठीक है। यस अर्शदीप मैम सेकंड वाली रिपीट कर दो बावन की है बावन पहला बेटा सुखमी साहब फिर बारहवा मार्च ठीक है देन बावन अखरी देन अखरी ऊपर अद्धक है ना हाँ जी अखरी ऊपर अखर पाके उन्होंने नीचे पीछे बिहारी पा देनी है देन बिरहड़े बब्बे में तिहारी लो होड़ होड़ मुला ओके ओके लिख लो बेटा ये तो कि नहीं मिलेगा थोड़ी बुक विचो दी आंसर डन। नेक्स्ट लिखो गुरु जी ने किन्ने रागा विच बाणी रची राग समझते हो राग जिस तरह जयजयवंती राग हो गया ठीक है टोटल श्री गुरु ग्रंथ साहिब दे विच किन्ने राग ने तो उन्हां विचों भी श्री गुरु अर्जन देव जी दे किन्ने राग ने जिदा आपां कीता सी गुरु नानक देव जी दे ठीक है उन्हां दे उन्नी राग सी इन्हां दे किन्ने सी हांजी प्रभगुण ती मैम इन्हां ने ती सारे रागां च उचारी सी सिर्फ जय जयवंती राग नूं छड हांजी वेरी गुड ठीक है बेटा टोटल 31 राग ने सब तो ज्यादा बाणी जड़ी है वह श्री गुरु अर्जन देव जी की है टोटल ने 30 राग ठीक है 30 राग इन्होंने रचे गुरु ग्रंथ साहब के टोटल ने 31 श्री गुरु अर्जन देव जी ने 30 रागों में बाणी रची सी उन्होंने भी एक राग है जय जयवंती राग वह लिखने की चाहे तो मैंने जरूरत नहीं है जय जयवंती राग में इन्होंने नहीं लिखा बाकी इन्होंने जिन्हें भी राग से 30 उन्होंने इन्होंने बाणी रची सी तो सब तो ज्यादा राग इन्होंने वरते सन ठीक है 30 राग तो इन्होंने श्लोक भी लिख लो। यस कृतिका मैम मैं क्वेश्चन रिपीट करी है तो क्वेश्चन ते आंसर की है श्री गुरु अर्जन देव जी ने या गुरु जी ने किन्ने रागों विच बाणी रची किन्ने रागों विच बाणी रची 30 राग ठीक है। नेक्स्ट ये अंदर ही लिख लो सीधा इदा पाए क्वेश्चन की फॉर्म ना लिखो श्लोक इन्होंने श्लोक किन्ने रचे पता किसी नु सब श्लोक भी रचे सन ठीक है पूछा जा सकता है यू शुड नो श्लोक लिख लो अगे नेक्स्ट क्वेश्चन का आगे लिख लो 22 to 18 2 to 1 8 राइट राग ती प्रमुख बाणिया देन श्लोक 22 to 18 ओके डन। नेक्स्ट लिखो इन्हों भी अपना परिवार बारे लिखना है वो चाहे तुम क्वेश्चन के फॉर्म से लिख लो चाहे इस तरह लिख लो जिदा मैं तुम्हें पहले दसिया हुआ पॉइंट्स बना के लाइक पहला जन्म लिख लो ठीक है फिर माता पिता लिख लो माता पिता का आप कर लिया हुआ है ठीक है
ਜਨਮ ਕਿੱਥੇ ਹੋਇਆ, ਇਹਨਾਂ ਦੀ ਪਤਨੀ ਦਾ ਨਾਮ, ਇਹਨਾਂ ਦੇ ਪੁੱਤਰ ਦਾ ਨਾਮ, ਰਾਈਟ? ਇਹਨਾਂ ਨੂੰ ਕੁਐਸਚਨ ਦੀ ਫਾਰਮ ਦੇ ਵਿੱਚ ਲਿਖ ਲਓ ਜਾਂ ਸਿੰਪਲ ਏਦਾਂ ਹੀ ਲਿਖ ਲਓ ਨੰਬਰਿੰਗ ਕਰਕੇ ਪਰ। ਠੀਕ ਹੈ ਜੀ, ਪਹਿਲਾਂ ਲਿਖੋ ਤੁਸੀਂ ਜਨਮ, ਰਾਈਟ? ਫਿਰ ਲਿਖ ਲਓ ਪਤਨੀ, ਫਿਰ ਪੁੱਤਰ। ਹਾਂਜੀ, ਪਤਾ ਕਿਸੇ ਨੂੰ ਜਨਮ ਕਿੱਥੇ ਹੋਇਆ ਸੀ, ਗੁਰੂ ਅਰਜਨ ਦੇਵ ਜੀ ਦਾ, ਇਹਨਾਂ ਦੀ ਪਤਨੀ ਦਾ ਕੀ ਨਾਮ ਸੀ ਤੇ ਇਹਨਾਂ ਦੇ ਪੁੱਤਰ ਦਾ ਕੀ ਨਾਮ ਸੀ? ਇਸ ਤਰ੍ਹਾਂ ਹੀ ਲਿਖੋ, ਅੱਗੇ ਅੱਗੇ ਨੰਬਰਿੰਗ ਪਾਉਂਦੇ ਜਾਓ। ਯੈਸ ਪ੍ਰਭੂ। ਮੈਮ, ਗੁਰੂ ਅਰਜਨ ਦੇਵ ਜੀ ਦਾ ਜਨਮ ਗੋਇੰਦਵਾਲ ਸਾਹਿਬ ਵਿਖੇ ਹੋਇਆ ਸੀ, ਇਹਨਾਂ ਦੇ ਪਤਨੀ ਦਾ ਨਾਮ ਸੀ ਬੀਬੀ ਗੰਗਾ ਜੀ ਤੇ ਇਹਨਾਂ ਦੇ ਪੁੱਤਰ ਦਾ ਨਾਮ ਸੀ ਗੁਰੂ ਹਰਗੋਬਿੰਦ ਸਾਹਿਬ। ਵੈਰੀ ਗੁੱਡ, ਵੈਰੀ ਗੁੱਡ ਬੇਟਾ। ਠੀਕ ਹੈ ਬੱਚੇ, ਜਨਮ, ਪਤਨੀ, ਪੁੱਤਰ, ਜਨਮ ਇਹਨਾਂ ਦਾ ਹੋਇਆ ਸੀ ਗੋਇੰਦਵਾਲ ਸਾਹਿਬ ਵਿਖੇ। ਠੀਕ ਹੈ, ਗੋਇੰਦਵਾਲ ਸਾਹਿਬ ਵਿਖੇ ਜਨਮ ਹੋਇਆ ਸੀ। ਕਦੋਂ ਹੋਇਆ ਸੀ ਉਹ ਆਪਾਂ ਕੱਲ ਕਰ ਲਿਆ ਹੋਇਆ ਹੈ, 1563 ਈਸਵੀ ਵਿੱਚ ਹੋਇਆ ਸੀ। ਠੀਕ ਹੈ, ਇਹਨਾਂ ਦੀ ਪਤਨੀ ਦਾ ਨਾਮ ਸੀ ਮਾਤਾ ਗੰਗਾ ਜੀ, ਪਤਨੀ ਮਾਤਾ ਗੰਗਾ ਜੀ। ਠੀਕ ਹੈ, ਤੇ ਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਜੋ ਕਿ ਸਿੱਖਾਂ ਦੇ ਬ੍ਰੈਕਟ ਵਿੱਚ ਚਾਹੇ ਲਿਖ ਲਓ ਛੇਵੇਂ ਗੁਰੂ ਸਨ। ਠੀਕ ਹੈ, ਇਹਨਾਂ ਦੇ ਪਿਤਾ ਜੀ ਰਾਮਦਾਸ ਜੀ ਜੋ ਕਿ ਸਿੱਖਾਂ ਦੇ ਚੌਥੇ ਗੁਰੂ ਸਨ। ਠੀਕ ਹੈ, ਤੇ ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਪੰਜਵੇਂ ਗੁਰੂ ਸਨ, ਰਾਈਟ? ਇਹ ਲਿਖ ਲਓ। ਨੈਕਸਟ ਹੈ, ਸੰਸਾਰ ਕਿਸਨੇ ਬਣਾਇਆ? ਇਹ ਸ਼ਬਦ ਨਾਲ ਰਿਲੇਟਡ ਨੇ, ਹੁਣ ਇਹਨਾਂ ਵਿੱਚੋਂ ਦੀ ਆਂਸਰ ਤੁਹਾਨੂੰ ਹੋਪਫੁਲੀ ਆਉਂਦੇ ਹੋਣਗੇ। ਸੰਸਾਰ ਕਿਸਨੇ ਬਣਾਇਆ? ਯੈਸ ਪ੍ਰਭੂਨ। ਮੈਮ, ਪਰਮਾਤਮਾ ਨੇ। ਹਾਂਜੀ, ਠੀਕ ਹੈ, ਪਰਮਾਤਮਾ ਨੇ। ਮੋਸਟਲੀ ਕੁਐਸਚਨਸ ਨੇ, ਤਿੰਨ ਚਾਰ ਨੇ, ਉਹਨਾਂ ਦੇ ਆਂਸਰ ਜਿਹੜੇ ਨੇ ਉਹ ਸੇਮ ਹੈ, ਸੰਸਾਰ ਕਿਸਨੇ ਬਣਾਇਆ। ਠੀਕ ਹੈ, ਨੈਕਸਟ ਦੇਖੋ, ਗੁਰੂ ਜੀ ਨੇ ਪਰਮਾਤਮਾ ਨਾਲ ਕਿਹੜੇ ਕਿਹੜੇ ਰਿਸ਼ਤੇ ਸਥਾਪਿਤ ਕੀਤੇ? ਗੁਰੂ ਜੀ ਨੇ ਪਰਮਾਤਮਾ ਨਾਲ ਕਿਹੜੇ ਕਿਹੜੇ ਰਿਸ਼ਤੇ ਸਥਾਪਿਤ ਕੀਤੇ? ਕਿਹੜੇ ਕਿਹੜੇ ਰਿਸ਼ਤੇ ਸਨ? ਯੈਸ ਅਰਸ਼ੀਨ। ਗੁਰੂ ਜੀ ਨੇ ਪਰਮਾਤਮਾ ਨਾਲ ਪਿਤਾ ਦਾ, ਮਾਂ ਦਾ, ਰਿਸ਼ਤੇਦਾਰ ਦਾ ਅਤੇ ਭਰਾ ਦਾ ਰਿਸ਼ਤਾ ਸਥਾਪਿਤ ਕੀਤਾ। ਠੀਕ ਹੈ, ਗੁਰੂ ਜੀ ਲਿਖ ਲਓ ਬੇਟਾ, ਮਾਤਾ ਪਿਤਾ ਦਾ ਕੀਤਾ ਉਹਨਾਂ ਨੇ, ਰਿਸ਼ਤੇਦਾਰ ਦਾ ਕੀਤਾ, ਠੀਕ ਹੈ, ਭਰਾ ਦਾ ਕੀਤਾ, ਇਹ ਵਾਲੇ ਰਿਸ਼ਤੇ ਉਹਨਾਂ ਨੇ ਸਥਾਪਿਤ ਕੀਤੇ ਸੀ ਪਰਮਾਤਮਾ ਦੇ ਨਾਲ। ਦੈਨ ਨੈਕਸਟ ਕੁਐਸਚਨ, ਹਰ ਥਾਂ ਤੇ ਸਾਡਾ ਰਖਵਾਲਾ ਕੌਣ ਹੈ? ਹਰ ਥਾਂ ਤੇ, ਬਾਕੀ ਵੀ ਪਾਰਟੀਸਪੇਟ ਕਰੋ, ਈਜ਼ੀ ਹੈ, ਹਰ ਥਾਂ ਤੇ ਸਾਡਾ ਰਖਵਾਲਾ ਕੌਣ ਹੈ? ਜਾਨਵੀ। ਮੈਮ, ਹਰ ਥਾਂ ਤੇ ਸਾਡਾ ਰਖਵਾਲਾ ਪਰਮਾਤਮਾ ਹੈ। ਠੀਕ ਹੈ, ਗੁੱਡ, ਹਰ ਥਾਂ ਤੇ ਸਾਡਾ ਰਖਵਾਲਾ ਪਰਮਾਤਮਾ ਹੈ। ਓਕੇ, ਗੁੱਡ। ਦੈਨ ਨੈਕਸਟ ਕੁਐਸਚਨ ਲਿਖੋ, ਕਿਸ ਦੀ ਕਿਰਪਾ ਨਾਲ ਅਸੀਂ ਆਪਣੇ ਆਪ ਨੂੰ ਪਛਾਣਦੇ ਹਾਂ? ਕਿਸ ਦੀ ਕਿਰਪਾ ਨਾਲ ਅਸੀਂ ਆਪਣੇ ਆਪ ਨੂੰ ਪਛਾਣਦੇ ਹਾਂ? ਯੈਸ ਅਗਤਿਆ। ਪਰਮਾਤਮਾ ਦੀ। ਠੀਕ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ। ਓਕੇ, ਪਹਿਲਾ ਸੀ ਸੰਸਾਰ ਕਿਸਨੇ ਬਣਾਇਆ, ਠੀਕ ਹੈ, ਸੈਕਿੰਡ ਸੀ ਗੁਰੂ ਜੀ ਨੇ, ਓਕੇ, ਯੈਸ ਅਰਮਾਨ, ਗੁਰੂ ਜੀ ਨੇ ਪਰਮਾਤਮਾ ਦੇ ਨਾਲ ਕਿਹੜੇ ਕਿਹੜੇ ਰਿਸ਼ਤੇ ਸਥਾਪਿਤ ਕੀਤੇ? ਠੀਕ ਹੈ, ਉਸ ਤੋਂ ਬਾਅਦ ਨੈਕਸਟ ਕੁਐਸਚਨ ਹੈ ਕਿ ਹਰ ਥਾਂ ਤੇ ਸਾਡਾ ਰਖਵਾਲਾ ਕੌਣ ਹੈ? ਠੀਕ, ਨੈਕਸਟ ਕੁਐਸਚਨ,
ਕਿਸ ਦੀ ਕਿਰਪਾ ਨਾਲ ਅਸੀਂ ਆਪਣੇ ਆਪ ਨੂੰ ਪਛਾਣਦੇ ਹਾਂ, ਠੀਕ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਆਪਣੇ ਆਪ ਨੂੰ ਪਛਾਣਦੇ ਹਾਂ, ਠੀਕ। ਦੈਨ ਨੈਕਸਟ ਕੁਸ਼ਚਨ ਹੈ, ਕਿਸ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ, ਲਾਈਨ ਆਈ ਸੀ ਨਾ ਕੁਛ ਦਿਨ ਦੂਜਾ ਅਵਰ ਨਾ ਕੋਈ, ਕਿਸ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ, ਪਰਮਾਤਮਾ ਤੋਂ ਬਿਨਾਂ, ਠੀਕ ਹੈ ਜੀ, ਪਰਮਾਤਮਾ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ, ਓਕੇ ਗੁਡ। ਅਸੀਂ ਤਿੰਨ ਚਾਰ ਕੁਸ਼ਚਨ ਦੇ ਆਂਸਰ ਸੇਮ ਹੋ ਗਏ, ਠੀਕ ਹੈ, ਕਿਸ ਤੋਂ ਬਿਨਾਂ ਸਾਡਾ ਕੋਈ ਨਹੀਂ ਹੈ, ਜਾਂ ਕਿਸ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ, ਜਾਂ ਇਹ ਕੁਸ਼ਚਨ ਓਦਾਂ ਵੀ ਬਣ ਸਕਦਾ ਹੈ ਕਿ ਸ੍ਰਿਸ਼ਟੀ ਦਾ ਰਚਨਹਾਰ ਕੌਣ ਹੈ, ਠੀਕ ਹੈ, ਜਾਂ ਸਾਨੂੰ ਕਿਸਨੇ ਸਿਰਜਿਆ ਹੈ, ਰਾਈਟ। ਕੁਸ਼ਚਨਸ ਦੀ ਫੋਰਮ ਜਿਹੜੀ ਹੈ ਉਹ ਚੇਂਜ ਹੋ ਸਕਦੀ ਹੈ, ਬਟ ਆਂਸਰ ਜਿਹੜਾ ਹੈ ਉਹ ਸੇਮ ਹੀ ਰਹੇਗਾ। ਯੈਸ ਅਰਮਾਨ, ਮੰਮੀ ਇਹ ਕੁਸ਼ਚਨ ਰਿਪੀਟ ਕਰ ਦੋ। ਕਿਸ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ, ਮੈਮ ਥੋੜੀ ਸਲੋ ਪਲੀਜ਼। ਓਕੇ ਓਕੇ, ਕਿਸ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ, ਡਨ ਅਰਮਾਨ। ਹੋ ਗਿਆ, ਓਕੇ ਨੈਕਸਟ। ਮੈਂ ਥੋੜਾ ਸਲੋ ਬੋਲਾਂਗੀ ਬਟ ਤੁਸੀਂ ਵੀ ਲਿਖੋ ਜਲਦੀ। ਨੈਕਸਟ ਹੈ ਜੀ, ਗੁਰੂ ਜੀ ਨੇ ਸੰਸਾਰ ਨੂੰ ਕੀ ਕਿਹਾ ਹੈ, ਗੁਰੂ ਜੀ ਨੇ ਸੰਸਾਰ ਨੂੰ ਕੀ ਕਿਹਾ ਹੈ, ਕੀ ਕਿਹਾ ਹੈ ਗੁਰੂ ਜੀ ਨੇ ਸੰਸਾਰ ਨੂੰ? ਯੈਸ ਅਸ਼ੀਨ ਮੈਮ, ਜਗਤ ਤਮਾਸ਼ਾ। ਜਗਤ ਤਮਾਸ਼ਾ ਦੀ ਇੱਕ ਹੋਰ ਲਾਈਨ ਆ ਰਹੀ ਹੈ, ਇਹਦੇ ਨਾਲ ਇੱਕ ਹੋਰ ਵਰਡ ਆ ਰਿਹਾ, ਪਰਟੀਕੁਲਰ ਵਰਡ ਹੈ ਜਗਤ ਅਖਾੜਾ। ਹਾਂ ਗੁਰ ਅਖਾੜਾ, ਠੀਕ ਹੈ ਜੀ। ਗੁਰੂ ਜੀ ਨੇ ਸੰਸਾਰ ਨੂੰ ਕੀ ਕਿਹਾ ਹੈ, ਠੀਕ ਹੈ, ਨੈਕਸਟ ਕੁਸ਼ਚਨ। ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕੀ ਹਾਂ ਸਾਡੀ ਸ੍ਰਿਸ਼ਟੀ ਦਾ ਜਾਂ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਜਾਂ ਸਿਰਜਣਹਾਰ ਕੌਣ ਹੈ, ਠੀਕ। ਤੁਸੀਂ ਲਿਖਣਾ ਹੈ ਤਾਂ ਲਿਖ ਲਓ, ਅਦਰਵਾਈਜ਼ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਹੈ, ਰਚਨਹਾਰ ਪਰਮਾਤਮਾ ਹੈ, ਠੀਕ ਹੈ। ਡਨ, ਨੈਕਸਟ ਕੁਸ਼ਚਨ ਲਿਖੋ ਬੇਟਾ, ਮਨੁੱਖ ਨੂੰ ਮਹਾਂ ਸੁੱਖ ਕਦੋਂ ਪ੍ਰਾਪਤ ਹੁੰਦਾ ਹੈ, ਮਨੁੱਖ ਨੂੰ ਮਹਾਂ ਸੁੱਖ, ਮਹਾਨ ਨਹੀਂ ਲਿਖਣਾ, ਮਹਾਂ ਸੁੱਖ ਲਿਖਣਾ ਹੈ, ਠੀਕ ਹੈ, ਮਨੁੱਖ ਨੂੰ ਮਹਾਂ ਸੁੱਖ ਕਦੋਂ ਪ੍ਰਾਪਤ ਹੁੰਦਾ ਹੈ, ਪ੍ਰਭੂ ਤੋਂ ਇਲਾਵਾ। ਬਾਕੀ ਵੀ ਹੈਂਡਰੇਜ ਕਰੋ ਬੱਚੇ, ਆਪਾਂ ਕਰ ਲਏ ਪੂਰਾ ਦਾ ਪੂਰਾ ਸ਼ਬਦ ਪੜਿਆ ਹੋਇਆ ਹੈ, ਮਹਾਂ ਸੁੱਖ। ਯੈਸ ਜਸਲੀਨ ਮੈਮ, ਪਰਮਾਤਮਾ ਦਾ ਨਾਮ ਲੈਣ ਨਾਲ ਸਾਨੂੰ ਮਹਾਂ ਸੁੱਖ ਪ੍ਰਾਪਤ ਹੁੰਦਾ ਹੈ, ਠੀਕ ਹੈ। ਮਹਾਂ ਸੁੱਖ ਕਦੋਂ ਪ੍ਰਾਪਤ ਹੁੰਦਾ ਹੈ, ਪਰਮਾਤਮਾ ਦਾ ਨਾਮ ਲੈਣ ਨਾਲ ਸਾਨੂੰ ਮਹਾਂ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਠੀਕ ਹੈ, ਅਸੀਂ ਬਹੁਤ ਜ਼ਿਆਦਾ ਸਾਨੂੰ ਆਤਮਿਕ ਸ਼ਾਂਤੀ ਮਿਲਦੀ ਹੈ, ਠੀਕ ਹੈ। ਇਹ ਵੀ ਆ ਸਕਦਾ ਹੈ ਕਿ ਪਰਮਾਤਮਾ ਦਾ ਨਾਮ ਲੈਣ ਨਾਲ ਸਾਨੂੰ ਕੀ ਪ੍ਰਾਪਤ ਹੁੰਦਾ ਹੈ, ਰਾਈਟ। ਕੁਸ਼ਚਨ ਦੂਸਰੇ ਤਰੀਕੇ ਨਾਲ ਵੀ ਆ ਸਕਦਾ ਹੈ, ਫਿਰ ਉਹਦਾ ਆਂਸਰ ਹੋਏਗਾ ਮਹਾਂ ਸੁੱਖ, ਜਾਂ ਤੁਸੀਂ ਲਿਖ ਸਕਦੇ ਹੋ ਆਤਮਿਕ ਸ਼ਾਂਤੀ, ਠੀਕ ਹੈ। ਦੋਨੋਂ ਤਰੀਕੇ ਦੇ ਨਾਲ ਕੁਸ਼ਚਨ ਜਿਹੜਾ ਹੈ ਉਹ ਬਣ ਸਕਦਾ ਹੈ। ਹੋ ਗਿਆ ਜੀ, ਅਰਮਾਨ ਡਨ, ਓਕੇ। ਨੈਕਸਟ ਹੈ, ਪਰਮਾਤਮਾ ਦਾ ਗੁਣ ਗਾਉਣ ਨਾਲ ਕੀ ਹੁੰਦਾ ਹੈ, ਪਰਮਾਤਮਾ ਦਾ ਗੁਣ ਗਾਉਣ ਨਾਲ, ਆਪਾਂ ਲਾਸਟ ਲਾਈਨ ਤੇ ਚੱਲ ਰਹੇ ਹਾਂ, ਠੀਕ ਹੈ, ਪਰਮਾਤਮਾ ਦਾ ਗੁਣ ਗਾਉਣ ਦੇ ਨਾਲ। ਯੈਸ ਪ੍ਰਸ਼ਾਂਤ, ਮਨ ਨੂੰ ਸ਼ੀਤਲਤਾ ਮਿਲਦੀ ਹੈ, ਠੀਕ ਹੈ, ਗੁਡ। ਪਰਮਾਤਮਾ ਦਾ ਗੁਣ ਗਾਉਣ ਦੇ ਨਾਲ ਮਨ ਨੂੰ ਸ਼ੀਤਲਤਾ ਮਿਲਦੀ ਹੈ, ਜਾਂ ਸਾਡਾ ਮਨ ਜਿਹੜਾ ਹੈ ਉਹ ਸ਼ੀਤਲ ਹੋ ਜਾਂਦਾ ਹੈ, ਜਾਂ ਮਨ ਨੂੰ ਠੰਡਕ ਪ੍ਰਾਪਤ ਹੁੰਦੀ ਹੈ, ਜਾਂ ਆਤਮਿਕ ਸ਼ਾਂਤੀ ਮਿਲਦੀ ਹੈ, ਤੁਸੀਂ ਕੁਛ ਵੀ ਲਿਖ ਸਕਦੇ ਹੋ ਉਹਦੇ ਵਿੱਚ, ਠੀਕ ਹੈ। ਪਰਮਾਤਮਾ ਦਾ ਗੁਣ ਗਾਉਣ ਨਾਲ ਕੀ ਹੁੰਦਾ ਹੈ, ਹਾਂਜੀ ਜਸਟੀਨ ਮੈਮ, ਮੈਂ ਵੀ ਇਹੀ ਆਨਸਰ ਦੇਣਾ ਸੀ ਕਿ ਮਨ ਨੂੰ ਤਸੱਲੀ ਮਿਲਦੀ ਹੈ, ਠੀਕ ਹੈ, ਤਸੱਲੀ ਹੋ ਗਿਆ, ਆਤਮਿਕ ਸ਼ਾਂਤੀ ਹੋ ਗਿਆ, ਤੁਸੀਂ ਕੁਛ ਵੀ ਲਿਖ ਸਕਦੇ ਹੋ, ਠੀਕ ਹੈ, ਮਨ ਸ਼ੀਤਲ ਹੁੰਦਾ ਹੈ ਉਹ ਵੀ ਲਿਖ ਸਕਦੇ ਹੋ, ਓਕੇ। ਨੈਕਸਟ, ਕਿਸ ਦੀ ਕਿਰਪਾ ਨਾਲ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਇਸ ਦੀ
कृपा दे नाल परमात्मा दी प्राप्ति होंदी है। यस आदित्य शर्मा चंगे गुरु दी। हाँ ठीक है, सच्चे गुरु दी या चंगे गुरु दी। ओके गुड, किस दी कृपा नाल परमात्मा दी प्राप्ति होंदी है। हाँ जी जसवीन। मैम गुरु दी कृपा नाल परमात्मा दी। ठीक है गुड, सच्चे गुरु दी भी लिख सकते हो बेटा, ठीक है, चंगे गुरु दी भी लिख सकते हो, गुरु दी कृपा दे नाल परमात्मा दी प्राप्ति होंदी है। डन, नेक्स्ट लिखो, मनुख बधाई दा पात्र कदों बनता है। बधाई, मनुख बधाई दा पात्र कदों बनता है। लास्ट से कहा ना कि गुरपुरे वजी बधाई नानक जी का दिखाना जियो, सो मनुख बधाई दा पात्र कदों बनता है, कदों बनता है। Yes, सब मैम जब उसको सच्चे परमात्मा की प्राप्ति हो जाती है। ठीक है, वेरी गुड, मनुख को बधाई का पात्र उदो बनता है जब उसको सच्चे गुरु की या परमात्मा की प्राप्ति हो जाती है। सच्चे गुरु की लिखो क्योंकि गुरु पहला मिलता है फिर ही मनुख अगे जाके परमात्मा के नाल मिलता है। ठीक है, मनुख बधाई का पात्र उदो बनता है जब उसको सच्चे गुरु की प्राप्ति हो जाती है, तो सच्चा गुरु फिर उसको परमात्मा के नाल मिलाउंदा है। ठीक है, वधाई का पात्र कदों बनता है। क्लियर है, शब्दों के अर्थ विच पहला लिखो बंधक, ये थोड़े सारे शब्द जड़े ने वह लिखे हुए ने, ठीक है, बुक के उत्ते बंधक, राइट। बंधक शब्द का की अर्थ है, बंधक लाइन पे लिखा हुआ है। यस हर्षदीप। मैम बंधक शब्द का अर्थ है रिश्तेदार। ठीक है, बंधक का अर्थ है रिश्तेदार। ओके गुड, नेक्स्ट है प्राता। नेक्स्ट प्राता, ये भी थोड़ी बुक विच लिखा हुआ है, प्राता शब्द का अर्थ। हाँ जी अमृतपाल। हाँ जी प्रा। ठीक है गुड, प्रा प्राता। नेक्स्ट थर्ड लाइन से चलो बेटा, तू मेरा राखा सबनी साई ता पौ के लिया काड़ा जियो, काड़ा दा अर्थ, ता पौ के लिया काड़ा। यस गुड, सिमर चिंता। चिंता ठीक है, पहला सी बंधक, सेकंड है प्राता, थर्ड है काड़ा। काड़ा मीन्स चिंता। ठीक है, नेक्स्ट दोस्तों, नेक्स्ट लाइन में देखो तुद, तुम्हें कृपा से तुद तशाणा। ठीक है, तुद जसलीन। मैम तुद मतलब अपने आप नु पछाणना। अपने आप नु पछाणना, ते एक होर भी आ रहा जी जान तो सब तुदो पाए, खुद मतलब फिर ये विच आ रहा जी जान तो सब तुदो पाए। हां जी अर्शीन। मैम एक्चुअली जो असि ये पहले ही पोएम कीती सी, ये वाला शब्द कीता सी, ते मैम तुसी लिखवाए सी इहदा मीनिंग तुहानू या ते जीवात्मा। ठीक है, तुदो पाए मतलब इथे देखो जी आपां सेकंड लाइन करदे आ, जी जान तो सब तुदो पाए, खुद मतलब परमात्मा ने, है ना। ਤੇ ਜਿਹੜਾ ਆਪਾਂ ਪਹਿਲਾਂ ਕਰੀਏ ਤੁਮਰੀ ਕਿਰਪਾ ਤੇ ਤੁਦ ਪਛਾਣਾ, ਤੁਦ ਮਤਲਬ ਜੀਵ ਆਤਮਾ ਆਪਣੇ ਆਪ ਨੂੰ ਪਛਾਣ ਰਹੀ ਹੈ। ਠੀਕ ਹੈ, ਸੋ ਤੁਸੀਂ ਤੁਦ ਦਾ ਪਰਮਾਤਮਾ ਲਿਖ ਲਓ। ਓਕੇ, ਉਹ ਵੈਰੀ ਕਰੇਗਾ ਕਿ ਅਗਰ ਉਹਨਾਂ ਨੇ ਕਿਹੜੀ ਲਾਈਨ ਚੱਕੀ ਹੋਈ ਹੈ, ਅਗਰ ਉਹਨਾਂ ਨੇ ਜੀ ਜਾਂ ਤਾਂ ਸਭ ਤੁਦੋ ਪਾਏ, ਤੇ ਫਿਰ ਉਹਦੇ ਵਿੱਚੋਂ ਜੀ ਅਗਰ ਤੁਦ ਦਾ ਮਤਲਬ ਪੁੱਛਿਆ ਹੈ ਤਾਂ ਫਿਰ ਤੁਸੀਂ ਪਰਮਾਤਮਾ ਲਿਖ ਦਿਓ। ਠੀਕ ਹੈ, ਸੋ ਤੁਦ ਦਾ ਹੁਣ ਲਿਖ ਲਓ ਪਰਮਾਤਮਾ। ਨੈਕਸਟ ਪਛਾਣਾ ਦਾ ਮਤਲਬ ਤੁਹਾਨੂੰ ਪਤਾ ਹੀ ਹੈ। ਠੀਕ ਹੈ, ਪਛਾਣਾ ਮਤਲਬ ਆਪਣੇ ਆਪ ਨੂੰ ਪਛਾਣ ਲੈਣਾ, राइट। ओट पूरा खुला कहेगा, ओट। यस कृतिका। मैम सहारा। ठीक है, वेरी गुड, ओट मीन्स सहारा। ओके नेक्स्ट लाइन से चलो, कुछ दिन दूजा अवर ना कोई, अवर कुछ दिन दूजा अवर ना कोई।
Our means? गुरसिमर दूसरा हाँ जी ठीक है अवर का मतलब दूसरा इधर नाले देखो अवर ना कोई सब तेरा खेल अखाड़ा जियो इतने अखाड़ा दा की मतलब है अखाड़ा यस मिस्टी मैम संसार ठीक है अखाड़ा वैसे अखाड़ा है जिथे पहलवान कुश्ती करते हैं पर इस शब्द के अकॉर्डिंगली अखाड़ा का मतलब है संसार ठीक है जी नेक्स्ट देखो इसको अगली लाइन छड़ के जित जित पाना तित तित लाए एदा मतलब की है जित जित पाना तित तित लाए हाँ जी अमृत सब कुछ कीता तेरा होवे नाही किछ असाड़ा जी असाड़ा मतलब साडा असाडा ठीक है असाड़ा असाडा राइट नेक्स्ट त्याए त्याए नाम त्याए महासुख पाया ठीक है नाम त्याए यस जसलीन परमात्मा दा नाम लेना ना जाप करना ठीक है त्याए मतलब परमात्मा दा नाम जपना या नाम सिमरन करना ठीक है महासुख दा तुसी हां जी मैम मैं एक और पूछना सी जित जित पाना तिते लाए दा एक बार फिर तो रिपीट कर दो और... जित जित पाना मतलब जिथे जिथे परमात्मा ने अपनी मर्जी पाना हुंदा है मर्जी ठीक है पाना दा भी लिखो चाहे पाना मतलब मर्जी मतलब जिथे जिथे परमात्मा की मर्जी है ओते ओते ही उन्होंने सारे जीव जंतुआं नू जीव आत्मावां नू उन्होंने काम ते लगाया होया जिहड़ा वो इस दुनिया ते कर्म करन आए हुए हैं ठीक है नेक्स्ट है हर दो की रह गए बस ठीक है कंप्लीट करके हर हर गुण गाया मेरा मन शीतलाया हर मतलब यस मैम हर मतलब परमात्मा ठीक है हर मतलब परमात्मा ओके लास्ट लाइन है शीतलाया का मतलब तुम्हें पता लग गया ठंडक मिलती है आत्मिक शांति मिलती है लास्ट इज बिखाड़ा लास्ट वर्ड है बिखाड़ा लास्ट बिखाड़ा यस गुरसिमर बिकसखेड हां जी बिकसखेड बिकमखेड सॉरी बिकमखेड हां बहुत बड़ी खेड ठीक है बिखाड़ा जी वो जीता मतलब जीत लेना ठीक है जीता मतलब जीत लेना ते बिखम मतलब बहुत बड़ी खेड या संसार ठीक है बेटा राइट यस अरमान मैम त्याए और बिखाड़ा का रिपीट कर दो त्याए का मतलब है नाम सिमरन ठीक है बिखाड़ा का मतलब है संसार बहुत बड़ा संसार या बिखम खेड बड़ी खेड ओके जी ठीक है तो ये वन वर्ड आप कर ले हुए ने फिर भी अगर कुछ रह गया होगा तो मैं थोड़ा दस देवगी वैसे मैं अपने वालों का पूरी ट्राई की है कि थोड़ा सारे शॉर्ट क्वेश्चन आंसर सीख पाए ने इन्होंने तुझे अपनी फेयर कॉपी से लिखना जरूर है यस जानवी मैम अगर हमें तुद का जर्नली मतलब ऐसे पेपर में आएगा तो हम परमात्मा लिखेंगे या अपना लिखेंगे कि परमात्मा लिख लियो आप तुद वैसे परमात्मा में बोल रहे हैं ठीक है ओके मैम अगर कोई लाइन स्पेसिफिकली आएगी जैसे वो वाली थी तुमरी कृपा ते तुद पछाना फिर उसमें तो अपना है अपने आप अपने आप जीवात्मा अपने आप पहचान लिए ठीक है मैम थैंक यू